ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰੇ ਸ਼ਹਾਦਤ ਸਮਾਗਮ ਦੇ ਦੌਰਾਨ ਆਪਾਂ ਕੀਰਤਨ ਸਰਵਣ ਕਰ ਰਹੇ ਸਾਂ। ਬੀਬੀ ਬਲਜਿੰਦਰ ਕੌਰ ਜੀ ਖਡੂਰ ਸਾਹਿਬ ਵਾਲੇ ਅਤੇ ਉਹਨਾਂ ਦੇ ਰਾਗੀ ਜਥੇ ਤੋਂ 23 ਤੇ 24 ਦੀ ਦਰਮਿਆਨੀ ਰਾਤ ਨੂੰ ਆਪਾਂ ਸਰਵਣ ਕੀਤਾ ਕਿ ਗੁਰੂ ਸਾਹਿਬ ਚਮਕੌਰ ਦੀ ਗੜੀ ਛੱਡ ਕੇ ਆਪਣੇ ਪਿਆਰੇ ਸਿੰਘਾਂ ਨੂੰ ਗੜੀ ਦੀ ਮੋਰਚਾਬੰਦੀ ਸੰਭਾਲ ਕਰਕੇ ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ ਤੇ ਭਾਈ ਮਾਨ ਸਿੰਘ ਦੇ ਨਾਲ ਜਾ ਚੁੱਕੇ ਹਨ ਅਤੇ ਅੱਜ ਜੋ 24 ਤਰੀਕ ਲੰਘੀ ਹੈ, ਇਸ ਦਿਨ ਗੜੀ ਦੇ ਵਿੱਚ ਬਾਕੀ ਬਚੇ 8 ਸਿੰਘ ਬੜੀ ਬਹਾਦਰੀ ਦੇ ਨਾਲ ਮੁਗਲ ਸੈਨਾ ਦਾ ਟਾਕਰਾ ਕਰ ਰਹੇ ਹਨ ਅਤੇ ਲਗਭਗ 1.5 ਪਹਿਰ ਉਹਨਾਂ ਨੇ 8 ਸਿੰਘਾਂ ਨੇ ਮੁਗਲ ਸੈਨਾ ਨੂੰ ਗੜੀ ਵਿੱਚ ਆਉਣ ਤੋਂ ਰੋਕੀ ਰੱਖਿਆ। ਗੋਲੀ ਸਿੱਕਾ ਬਰੂਦ ਜੋ ਉਹਨਾਂ ਦੇ ਕੋਲ ਸੀ, ਤਫੰਗਾਂ ਦੇ ਵਿੱਚ ਤੀਰ ਜੋ ਸਨ ਉਹ ਚਲਾਉਂਦੇ ਰਹੇ ਅਤੇ ਦੁਸ਼ਮਣ ਵਾਰ ਵਾਰ ਕੋਸ਼ਿਸ਼ ਦੇ ਕਰਨ ਦੇ ਬਾਵਜੂਦ ਵੀ ਕਿਲੇ ਦੇ ਨੇੜੇ ਨਾ ਆ ਸਕਿਆ ਅਤੇ ਜਦੋਂ ਪੂਰਾ ਗੋਲੀ ਸਿੱਕਾ ਸਮਾਪਤ ਹੋ ਗਿਆ ਤਾਂ ਫਿਰ ਮੁਗਲ ਫੌਜ ਨੇ ਇਹ ਅੰਦਾਜ਼ਾ ਲਗਾ ਲਿਆ ਕਿ ਹੁਣ ਇਹਨਾਂ ਦੇ ਕੋਲ ਜਦੋਂ ਤੀਰ ਚੱਲਣੇ ਬੰਦ ਹੋ ਗਏ, ਗੋਲੀਆਂ ਚੱਲਣੀਆਂ ਬੰਦ ਹੋ ਗਈਆਂ ਤਾਂ ਉਹਨਾਂ ਨੇ ਪੌੜੀਆਂ ਦਾ ਪ੍ਰਬੰਧ ਕਰਕੇ ਗੜੀ ਦੇ ਉੱਪਰ ਚੜ੍ਹਨਾ ਦਾ ਉਪਰਾਲਾ ਕੀਤਾ ਅਤੇ ਚਾਰੇ ਪਾਸਿਆਂ ਤੋਂ ਸਾਂਗਾਂ ਦੇ ਨਾਲ ਹਮਲਾ ਕਰ ਦਿੱਤਾ। ਸਿੰਘਾਂ ਨੇ ਫਿਰ ਵੀ ਆਪਣੀਆਂ ਤਲਵਾਰਾਂ ਧੂ ਲਈਆਂ। ਜਿਹੜੇ ਵੀ ਟਿੱਡੀ ਦਲ ਦੇ ਵਿੱਚੋਂ ਉੱਪਰ ਚੜ੍ਹਦੇ ਸਨ, ਕਿਸੇ ਦੇ ਹੱਥ ਕੱਟੇ ਜਾਂਦੇ, ਕਿਸੇ ਦੀਆਂ ਬਾਹਾਂ ਕੱਟੀਆਂ ਜਾਂਦੀਆਂ ਅਤੇ ਉਹ ਡਿੱਗਦੇ ਰਹੇ ਅਤੇ ਫਿਰ ਕਿਸੇ ਨਾ ਕਿਸੇ ਸਮੇਂ ਆ ਕੇ ਕੁਝ ਨਾ ਕੁਝ ਸਿੰਘ ਫੱਟ ਵੀ ਖਾਂਦੇ ਰਹੇ ਪਰ ਉਹ ਬੜੇ ਬਹਾਦਰੀ ਦੇ ਨਾਲ ਲੜਦੇ ਰਹੇ ਤੇ ਕਾਫੀ ਸਾਰੀ ਸੈਨਾ ਉਹਨਾਂ ਨੇ ਢੇਰ ਕੀਤੀ। ਕਾਫੀ ਲੰਬੇ ਸਮੇਂ ਤੱਕ ਉਹਨਾਂ ਨੂੰ ਗੜੀ ਦੇ ਵਿੱਚ ਦਾਖਲ ਹੋਣ ਤੋਂ ਰੋਕੀ ਰੱਖਿਆ। ਉਪਰੰਤ ਉਹਨਾਂ ਦੇ ਵਿੱਚੋਂ ਕੁਝ ਮੌਕਾ ਬਚਾ ਕੇ ਫਿਰ ਵੀ ਉੱਪਰ ਜਾ ਚੜ੍ਹਦੇ ਅਤੇ ਅੰਤ ਪਟੇਬਾਜ਼ੀ ਤਲਵਾਰਬਾਜ਼ੀ ਦੇ ਨਾਲ ਉਹਨਾਂ ਸਿੰਘਾਂ ਨੇ ਵੀ ਜੋ 8 ਸਿੰਘ ਗੜੀ ਦੇ ਵਿੱਚ ਬਚੇ ਸਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਅੱਜ ਦੀ ਜੋ ਰਾਤ ਹੈ ਇਹ ਬੀਬੀ ਸ਼ਰਨ ਕੌਰ ਦੀ ਸ਼ਹਾਦਤ ਦੀ ਰਾਤ ਹੈ। ਆਓ ਭਾਈ ਸਾਹਿਬ ਜੀ ਸਟੇਜ ਤੇ ਸ਼ੋਭਤ ਹੋ ਚੁੱਕੇ ਹਨ, ਆਓ ਉਹਨਾਂ ਤੋਂ ਆਪਾਂ ਕਥਾ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ, ਧੰਨ ਵਾਹਿਗੁਰੂ ਸਾਹਿਬ ਜੀ। ਧੰਨ ਜੀਓ ਤੇਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਪਵ ਸਾਗਰ ਤਾਰੈ। ਧੀਰਜ ਧਾਮ ਬਣਾਏ ਇਹ ਤਨ, ਬੁੱਧ ਸੁਦੀਪਕ ਜਿਉਂ ਜਿਆਰੈ। ਗਿਆਨ ਕੀ ਬਡਣੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬਹਾਰੈ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਹੇ ਗ
गहे की लाज अस गोविंद दास तुहार बाहे गहे की लाज अस गोविंद दास तुहार। गुरां दे गुरु पीरां दे पीर सरकारे कुल आलम तखत ते शुभाए मान साहिब सतगुरु श्री गुरु ग्रंथ साहिब जी महाराज जिन्हां दी पावन पवित्र हजूरी दे अंदर आप सब संगतां नाम दा निग मान रहे हो खालसा जी, आओ विचार शुरू करन तो पहला एक बार सतगुरु नूं नमस्कार करिए। जिस तरह चौपाई साहिब दे विच आप रोजाना पढ़ते हो कि नमस्कार तिसही को हमारी सकल प्रजा जिन्हें आप सवारी, उन्हों नमस्कार करनी है जिन्हें सारी कायनात नूं साजी। मैं बेनती करा प्यारियो साहिबजादा बाबा जोरावर सिंह बाबा फतेह सिंह जी दी याद विच जुड़े हो, एक बार इन्नी के भावना दे विच भिज के इन्ने के वैराग दे विच भिज के गुरु ग्रंथ साहिब नूं फतेह बुलायो कि सतगुरु दे विचों साहिबजादियां दे दर्शन हो जाण। इन्नी के भावना साडे अंदर होवे कि सानू इत्थे बैठिया नू केवल आला दुआला चेते ना आवे, सानू इत्थे गुरु की हजूरी दे अंदर सजिया नू साहिबजादियां दी मौजूदगी महसूस होवे। किते बाबा जोरावर सिंह बाबा फतेह सिंह कृपा कर दन साडे अंदर नाम दा निग वरत जावे, नाम दा आनंद वरत जावे। आओ जी दोनों हाथ जोड़ के साहिबां नू सीस नवाओ, प्रेम सहित उच्चारण करो जी वाहिगुरु जी का खालसा वाहे गुरु जी की फतेह। गुरु स्वरूप खालसा जी सफर शहादत जो के फतेह टीवी वालों अते गुरुद्वारा सिंह सभा आदमपुर की प्रबंधक कमेटी वालों उलीकिया गया है, साहिबजादियां दी शहादत नूं मुख रखदे आ। मैं बेनती करा प्यारियो ए सफर शहादत क्यों आपां साहिबजादियां दीयां यादां मना रहे हैं, जगह जगह ते सफरे शहादत चल रहे ने क्यों? मैं एक बेनती करां ए गुरु स्वरूप गुरु खालसा गुरु गोबिंद सिंह महाराज जी जिन्हां ने साजिया खालसा नूं सतगुरां दे साहिबजादे बाबा जोरावर सिंह बाबा फतेह सिंह जी ए साहिबजादियां दा सफरे शहादत है, पर गुरु का सिख जतन करे किते गुरु के सिख लई ए सफर इबादत बन जावे, क्योंकि सफर शहादत शहादत दा सफर उदो तक तय नहीं किया जा सकता जदों तक गुरु का सिख इबादत दा सफर ना तय कर लेगा। किते साडे अंदर इबादत दी जाग लग जाए। अज फतेह टीवी वालों हुक्म होया कि किस तरह सतगुरु सच्चे पातशाह आनंदपुर साहिब तों चलदे आ ते छोटे साहिबजादे अते माता जी दा विछोड़ा पैंदा है, अते अज दे दिन साहिबजादे मोरिंडे कोतवाली पहुंचदे ने, सतगुरु कृपा करन किते आपां अज अपनी सुरत दे द्वारा भावना दे द्वारा उह सफर दे दर्शन करिए साहिबजादियां दे नाल नाल। गुरु स्वरूप खालसा जी आनंदपुर साहिब दे पाए होए घेरे नूं आनंदपुर साहब हो रहे हमलों को समझने से पहले यह वाचना पड़ेगा कि यह हमले क्यों, आनंदपुर साहब को इतना लंबा समा घेरा क्यों। कवि संतोख सिंह जी एक बचन लिखते हैं गुर प्रताप सूरज ग्रंथ के, वो कहते हैं वह आनंदपुर साहब की पवित्र धरती जिथे आनंद का वाजा नित वजदा आनंदपुर सुन सुन सुध भुल दीए नर नाद। कहिंदे ओह आनंदपुर दी धरती जिथे आनंद दा वाजा पिया वजदा, केड़ा आनंद? आनंद पिया मेरी माए सच्चे नाम दे आनंद दा जिथे वाजा वजदा है, हर जीओ गुफा अंदर रख के वाजा पवन वजाए। कवि संतोख सिंह कहिंदे ओह आनंदपुर दी धरती जिथे आनंद दा वाजा नित वजदा आनंदपुर सुन सुन सुध भुल दीए नर नादी, बल छड बल जाए छपिया पताल विच
ਫਤਿਹ ਦੀ ਨਿਸ਼ਾਨੀ ਜਾਂਦੀ ਦੁਆਰ ਦਰਗਾਹ ਦੀ। ਕਹਿੰਦੇ ਉੱਥੇ ਜ਼ਾਲਮਾਂ ਦਾ ਪਾਪੀਆਂ ਦਾ ਜਿਹੜੇ ਜ਼ੁਲਮ ਕਰ ਰਹੇ ਨੇ ਜਨਤਾ ਦੇ ਉੱਤੇ ਉਹਨਾਂ ਦਾ ਬਲ ਛੱਡ ਗਿਆ, ਉਹਨਾਂ ਦਾ ਬਲ ਜਾ ਕੇ ਪਤਾਲ ਵਿੱਚ ਲੁਕ ਗਿਆ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਫਤਿਹ ਦੀਆਂ ਗੁੰਜਾਰਾਂ ਪਈਆਂ ਹੁੰਦੀਆਂ। ਸੌਣ ਨਾ ਦਿੰਦੀ ਸੁੱਖ ਦੁਰਜਨਾਂ ਨੂੰ ਰਾਤ ਦਿਨ ਨੋਬਤ ਗੋਬਿੰਦ ਸਿੰਘ ਗੁਰੂ ਪਾਤਸ਼ਾਹ। ਕਹਿੰਦੇ ਉਹ ਆਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਣਜੀਤ ਨਗਾਰੇ ਤੇ ਚੋਟ ਲਾਈ, ਤੇ ਮੈਂ ਅਕਸਰ ਬੇਨਤੀ ਕਰਦਾ ਜਿੱਥੇ ਰਣਜੀਤ ਨਗਾਰੇ ਦੀ ਚੋਟ ਨੇ ਉਸ ਵੇਲੇ ਦੀਆਂ ਹਕੂਮਤਾਂ ਦੀਆਂ ਜੜ੍ਹਾਂ ਨੂੰ ਹੱਥ ਪਾਇਆ, ਸੱਚਮੁੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਸ਼ਬਦ ਦੀ ਚੋਟ ਨੇ ਸਾਡਿਆਂ ਵਕਾਰਾਂ ਨੂੰ ਵੀ ਹੱਥ ਪਾਇਆ। ਕਿਉਂਕਿ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਫ਼ਰ ਇਹ ਕੇਵਲ ਬਾਹਰੀ ਪੱਖ ਤੋਂ ਆਪਾਂ ਵਾਚੀਏ ਤੇ ਇਹ ਅਨਿਆਏ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦਾ ਹਰ ਇੱਕ ਪਹਿਲੂ ਬੰਦੇ ਨੂੰ ਗੁਰਸਿੱਖ ਨੂੰ ਅੰਦਰ ਦੀ ਯਾਤਰਾ ਕਰਨਾ ਸਿਖਾਉਂਦਾ ਏ। ਜਿਵੇਂ ਮੈਂ ਬੇਨਤੀ ਕੀਤੀ ਵੀ ਸਫ਼ਰ ਇਹ ਸ਼ਹਾਦਤ, ਸ਼ਹਾਦਤ ਦਾ ਸਫ਼ਰ ਜੇ ਤੈਅ ਕਰਨਾ ਹੈ ਪਹਿਲਾਂ ਸਫ਼ਰ ਇਹ ਇਬਾਦਤ ਬਣਾਈਏ। ਗੁਰੂ ਸਾਹਿਬ ਦਾ ਸਫ਼ਰ ਇਬਾਦਤ ਸਿਖਾਉਂਦਾ ਏ। ਉੱਥੇ ਕਹਿੰਦੇ ਸੁੱਖ ਸੌਣ ਨਾ ਦਿੰਦੀ ਸੁੱਖ ਦੁਰਜਨਾਂ ਨੂੰ ਰਾਤ ਦਿਨ ਨੋਬਤ ਗੋਬਿੰਦ ਸਿੰਘ ਗੁਰੂ ਪਾਤਸ਼ਾਹ ਦੀ। ਸੌਣ ਨਹੀਂ ਦਿੰਦੀ ਸੁੱਖਾਂ ਦੀ ਨੀਂਦ, ਕਿਉਂਕਿ ਆਨੰਦਪੁਰ ਸਾਹਿਬ ਕਲਗੀਆਂ ਵਾਲੇ ਦੀ ਚੜ੍ਹਤ ਹੈ, ਆਨੰਦਪੁਰ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਦਾ ਦਰਬਾਰ ਲੱਗਦਾ ਹੈ। ਉੱਥੇ ਸਿੰਘ ਸੰਗਤਾਂ ਦਾ ਵੱਧਦਾ ਇਕੱਠ ਉਹ ਪਹਾੜੀ ਰਾਜਿਆਂ ਨੂੰ ਟਿਕਣ ਨਹੀਂ ਦਿੰਦਾ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਦੁਰਜਨ ਕੇ ਮਾਰ ਬੇਕੋ ਸੰਕਟ ਨਿਵਾਰ ਬੇਕੋ ਖਾਲਸਾ ਬਣਾਇਆ। ਕਲਗੀਧਰ ਪਾਤਸ਼ਾਹ ਨੇ ਇੱਥੇ ਖਾਲਸੇ ਦੀ ਸ਼ੁਰੂਆਤ ਕੀਤੀ। ਬਾਈ ਧਾਰ ਦੇ ਰਾਜੇ ਹਕੂਮਤਾਂ ਵੱਲੋਂ ਜਰਿਆ ਨਾ ਗਿਆ, ਤੇ ਕਹਿੰਦੇ ਨੇ ਘੇਰਾ ਪਾਉਣ ਤੋਂ ਪਹਿਲਾਂ ਵੀ ਕਦੇ ਪੈਂਦੇ ਖਾਨ ਨੂੰ ਦੀਨਾ ਬੇਗ ਨੂੰ ਇਕੱਠਿਆਂ ਕਰਕੇ 20,000 ਫੌਜ ਮੁਗਲ ਸਰਕਾਰ ਕੋਲੋਂ ਮੰਗਾ ਕੇ 10,000 ਫੌਜ ਪਹਾੜੀ ਰਾਜਿਆਂ ਦੀ, ਕੁੱਲ 30,000 ਫੌਜ ਨੇ ਜਾ ਕੇ ਆਨੰਦਪੁਰ ਸਾਹਿਬ ਤੇ ਚੜ੍ਹਾਈ ਕੀਤੀ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਸੂਰਮੇ ਯੋਧੇ ਭਾਈ ਉਦੇ ਸਿੰਘ, ਭਾਈ ਮਾਨ ਸਿੰਘ, ਭਾਈ ਮਹਾਂ ਸਿੰਘ ਵਰਗੇ ਉਹਨਾਂ ਦੀ ਜਿੱਤ ਹੋਈ। ਕਿਉਂਕਿ ਪਿਆਰਿਓ ਉਹਨਾਂ ਕੋਲ ਕੇਵਲ ਬਾਹਰਲੇ ਸ਼ਸਤਰ ਨਹੀਂ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਕਿਆਂ ਸਿੱਖਾਂ ਨੂੰ ਗੁਰ ਤੇ ਗਿਆਨ ਪਾਇਆ, ਅਤ ਖੜਗ ਕਰਾਰਾ। ਸਤਿਗੁਰੂ ਨੇ ਦੋ ਸ਼ਸਤਰ ਬਖਸ਼ੇ, ਇੱਕ ਬਾਹਰਲੇ ਤੇ ਇੱਕ ਅੰਦਰਲੇ, ਕਿਉਂਕਿ ਉਹਨਾਂ ਨੇ ਪਹਿਲਾਂ ਅੰਦਰ ਨੂੰ ਜਿੱਤਿਆ। ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੈ, ਉਹਨਾਂ ਦੀ ਜਿੱਤ ਹੋਈ ਪਰ ਉਹ ਤਾਂ ਵੀ ਨਾ ਟਲੇ। ਕਹਿੰਦੇ ਨੇ ਮੁੜ ਕੇ ਰੰਗੜਾਂ ਨੂੰ ਗੁਜਰਾਂ ਨੂੰ ਇਕੱਠਿਆਂ ਕਰਕੇ ਜਮਤੁੱਲੇ ਦੀ ਅਗਵਾਈ ਦੇ ਵਿੱਚ ਮੌਕੇ ਦੀ ਹਕੂਮਤ ਨੂੰ ਲੁੱਤੀਆਂ ਲਾ ਕੇ ਉਹਨਾਂ ਨੇ ਫੌਜਾਂ ਦਾ ਘੇਰਾ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਪਾਇਆ, ਤੇ ਖਾਲਸਾ ਜੀ ਉਹ ਆਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਇਹਨਾਂ ਨੇ ਘੇਰਾ ਪਾਇਆ। ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕਿਆਂ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਨਾਮ ਦਾ ਸਰੂਰ ਵਰਤਾ ਕੇ ਉਹਨਾਂ ਨੂੰ ਡੋਲਣ ਨਹੀਂ ਦਿੰਦੇ, ਉਹਨਾਂ ਦੇ ਅੰਦਰ ਨਾਮ ਦੀ ਕਲਾ ਵਰਤਾਉਂਦੇ ਨੇ। ਕਿਉਂਕਿ ਗੱਲ ਕੇਵਲ ਤੇ ਕੇਵਲ ਬੰਦਗੀ ਦੀ ਸੀ, ਨਹੀਂ ਤੇ ਪਿਆਰਿਓ ਜਰਨੈਲ ਸੂਰਮੇ ਤੇ ਮੁਗਲ ਫੌਜਾਂ ਕੋਲ ਵੀ ਬਹੁਤ ਸਨ, ਪਰ ਉਹ ਵੀ ਹਾਰ ਮੰਨ ਗਏ ਗੁਰੂ ਕਿਆਂ ਸਿੱਖਾਂ ਕੋਲ। ਉੱਥੇ ਨਾਮ ਦੀ ਕਲਾ ਵਰਤੀ, ਪਰ ਉਹਨਾਂ ਨੇ ਕੀ ਕੀਤਾ, ਜਦੋਂ ਵੇਖਿਆ ਕਿ ਗੁਰੂ ਕੇ ਸਿੱਖ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲਾ ਛੱਡਣ ਨੂੰ ਤਿਆਰ ਨਹੀਂ, ਹਾਰ ਮੰਨਣ ਨੂੰ ਤਿਆਰ ਨਹੀਂ, ਉਹਨਾਂ ਨੇ ਫਿਰ ਆਟੇ ਦੀ ਗਊ ਬਣਾ ਕੇ ਸੌਂ ਖਾਧੀ। ਬਾਦਸ਼ਾਹ ਵੱਲੋਂ ਕੁਰਾਨ ਦੀ ਸੌਂ ਖਾਣ ਦੀ ਹੱਥ ਲਿਖਤ ਚਿੱਠੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਮਣੇ ਪੇਸ਼ ਕੀਤੀ। ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਘੱਟ ਘੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਜਾਣਦੇ ਸਨ ਅਪਰਾਧੀ ਦੂਣਾ ਨਿਵੈ, ਇਹ ਬਾਹਰੋਂ ਧਰਮੀ ਵਿਖਾਵੇ ਕਰਨ ਵਾਲੇ ਲੋਕ ਅੰਦਰੋਂ ਅਧਰਮੀ ਨੇ, ਇਹ ਇੱਕ ਦਿਨ ਧੋਖਾ ਦੇਣਗੇ। ਤੇ ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਪਹਿਲਾਂ ਪਿਆਰਿਓ ਗੱਡਿਆਂ ਦੇ ਉੱਤੇ ਬੱਚਿਆਂ ਖੁਚਿਆ ਰਹਿੰਦ ਖੂੰਦ ਵਾਲਾ ਸਮਾਨ ਉੱਤੇ ਦਸ਼ਾਲੇ ਪਾ ਕੇ ਭੇਜਿਆ ਕਿ ਗੁਰੂ ਕਿਆਂ ਸਿੱਖਾਂ ਨੂੰ ਪਤਾ ਲੱਗ ਜਾਵੇ ਕਿ ਇਹ ਕੁਰਾਨ ਦੀਆਂ ਕਸਮਾਂ, ਗਊ ਦੀਆਂ ਕਸਮਾਂ ਖਾਣ ਵਾਲੇ ਅੰਦਰੋਂ ਝੂਠੇ ਨੇ।
मैं बेनती करा आपां भी कई बार कहने आ कि उन्होंने धोखा दे दिता सतगुरु गुरु गोबिंद सिंह महाराज नूं धोखे विच लै दिता पर मैं बेनती करा जपजी साहब च पढ़ने आ ना उह मरे ना ठगे जाहे उह ठगे नहीं जांदे जिनका राम वसै मन माहे गुरु गोबिंद सिंह महाराज ते आप खुदा ने उन्हां नूं कोई धोखा नहीं दे सकदा मैं कल इतिहास वाच रहा सां ते मैं मन च सोचिया कि गुरु साहब नूं ते सब पता सी करता वो आप है पर वो भी परमात्मा वालों लिखी हुई लिखत नूं टालना नहीं सन चाहुंदे जेड़ी लिखत जेड़ा बचित्र नाटक परमात्मा ने लिख के भेजिया सी गुरु कलगियां वाला उहदे भाणे च चली जांदी धन गुरु गोबिंद सिंह महाराज कहण लगे कहिंदे वास्ता ही खुदा दा दे दित्ता है नहीं ते पता मैनू भी है भी पिठ पिछे वार जरूर करोगे वास्ता खुदा दा दे दिता गुरु गोबिंद सिंह महाराज कहिंदे खुदा दा वास्ता है आनंदपुर दा किला छड्डा प्यार वालियो इतिहास गवाह है कि धन गुरु गोबिंद सिंह महाराज सच्चे पातशाह ने ना आनंदपुर साहब दा किला छड्डन तो एक पहला एक पैर पहला आनंदपुर साहब दी कल्ली कल्ली गली नूं पैदल तुर के वेख्या ते मैं अक्सर बेनती करदा कि जदो आनंदपुर साहब की धरती ते जाइए ना उत्थे काली ना पाइए उत्थे जाके नाम जपिए बंदगी करिए उत्थे कल्ली कल्ली धरती की मिट्टी चुमिए क्योंकि प्यारियो उस कल्ली कल्ली गली दे विच कलगियां वाले पातशाह ने अपने चरण पाए भाई नंद लाल साहब जी ने ते इत्थों तक कहा ओ गुरु क्यों सिखो किते रूह दे नाल भावना दे नाल आनंदपुर जाके गेड़ा मारियो उत्थों दे ते मंगते भी बादशाहियां पे वंडदे ने आनंदपुर साहब दे मंगते पातशाहियां बादशाहियां पे वंडदे ने क्योंकि कलगियां वाले ने अपने मुबारक चरण कली कली गली ते पाए किते रूह नाल जाइए प्यारियो धन गुरु तेग बहादुर सच्चे पातशाह दा कला सीस उस धरती ते आया ओ धरती ने किन्ना कुछ अपने सीने ते हंडाया साहबजादियां दा बचपन उत्थे बीतिया उस पावन पवित्र धरती दे उत्ते कहिंदे ने इतिहास विच जदों गुरु गोबिंद सिंह महाराज सच्चे पातशाह बाल अवस्था च गोबिंद राय दे रूप दे विच पटना साहब दी धरती तों आए ने ना आनंदपुर साहब दी धरती लई ते कीरतपुर दे कोल खड़ के उन्हां पहला आनंद साहब दी बाणी दा संपूर्ण पाठ कीता फिर सतगुरु सच्चे पातशाह अगां नूं गए ने ते अज भी जिहड़े पुराने गुरसिख भावना वाले ने आनंदपुर साहब की धरती ते जदों ओ कदम धरदे ने जां जाण तों पहला आनंद साहब की बाणी जरूर पढ़दे ने कि किते आनंदपुर की धरती ते साडे अंदर आनंद वरत जावे साडे अंदर नाम का आनंद वरत जावे सो रहो विचार धन गुरु गोबिंद सिंह महाराज ने छड्डन तों पहला आनंदपुर की कली कली गली नूं अपने मुबारक चरण पा के पवित्र कर दिता सारे गुरु के सिंह सूरमे धन गुरु गोबिंद सिंह महाराज सच्चे पातशाह दे मगरे मगरे तुरे आउंदे आ हर पासे सन्नाटा छाया है रात दा हनेरा हर पासे चुप फैली है हर एक दे मन दे विच इहो सवाल है किथे जाना है किदे कोल जाना है की करन जाना है सारिआं दे मनां च सवाल है ते कहिंदे ने जदों महाराज किला छड्डन लगे ना भाई उदय सिंह भाई महा सिंह भाई दया सिंह होणा नूं नाल लिया धन गुरु तेग बहादुर सच्चे पातशाह उहनां दे अस्थान ते गए गुरु तेग बहादुर जी दे अस्थान ते जाके आपे अरदास कीती ए सफर ए शहादत तों इबादत दी सिख्या लईए वेखो कलगियां वाला आप अरदास पे कर दिया क्योंकि प्यारे सतगुरु दे बचन ने गुरु का सिख सवेरे ते शाम नूं अपनी अरदास खुद जरूर करिया करे क्योंकि जिन्हों परमात्मा कोल अरदास करनी नहीं आउंदी परमात्मा कोलों दात किवें लवेगा सतगुरु दे बचन ने आप गुरु का सिख अमृत वेले ते संध्या वेले सौण वेले अरदास करे कि हर जू राख ले हो पत मेरी जम को त्रास भयो और अंतर सरन गही कृपा ने महाराज मेरी लाज रखो कृपा करो सबे काज सवारे है जा तुद पा बंदा आप गुरु गोबिंद सिंह महाराज सच्चे पातशाह ने अरदास कीती तीन परकर्मा कीतियां स्थान दियां ते इतिहास गवाए जान तो पहला ए बचन कहे
गुरु पिता जी दे अस्थान दी कोई सेवा करन दा चाहवन सिख सामने आवे, कोई चाहवन सिख जिहड़ा इत्थे सेवा करनी चाहुंदा है, वेखो प्यारिओ ओह गुरु के सिख दा जिगरा पता है जिन्हें इत्थे सेवा करन दी हां कीती ओहनू सरोपा ओह सत्कार च नहीं मिलने, ओहनू तीरां दीआं बुशारां मिलणियां, ओहनू सत्कार च माया नहीं मिलनी, ओहनू तोप दे गोले मिलने ने, पर ओह गुरु के सिख दा अंदरों हिरदा वैराग विच सी। गुरु कलगियां वाले पातशाह दे सनमुख उदासीन संप्रदाय दे साधु बाबा गुरबख्श दास, गुरबख्श उदासी धन गुरु कलगियां वाले पातशाह जी दे निकट गए, सनमुख जाके हाथ जोड़ के खड़ गए। कलगियां वाले पातशाह दे बचन सन कि इस अस्थान की सेवा करनी, गुरु पिता जी इत्थे हाजर नाजर ने, पर बाबा गुरबख्श उदासी कुछ बोलिया नहीं, उदियां बुलियां कंब रहियां ने, उदियां अखां दे विच बैराग झलक रहा है। अंत जदों सतगुरु पातशाह जाण लगे, ओह भुब्बां मार के रो पिया, सतगुरु पातशाह दे चरणां नूं पकड़ लिया। गुरु कलगियां वाले ने ओहनूं मोढ़ियां तों चुक के अपने कला विच लिया, सीने नाल लाया, कहिंदे गुरबख्श सतगुरु पातशाह गुरु तेग बहादुर सदा तेरे नाल रहणगे, तेरे निकट रहणगे। ओह कहण लगा पातशाह किथे चलिया है? कलगियां वालिया ए आनंदपुर दी धरती तेरे चरणा दी छोह नूं लोचेगी, कलगियां वालिया किथे चलिया, कदों आवेगा? गुरबख्श उदासी दे बोल सन, पातशाह तेरे तो बिना आनंदपुर दी धरती ते आनंद कौन वरताएगा? कलगियां वालिया तेरे तो बिना इस आनंदपुर दी धरती दा सुन्नापन दूर कौन करे? धन गुरु गोबिंद सिंह महाराज कहन लगे, गुरबख्श परमात्मा दे भाणे विच रहना, जदों होले वाले दिन साडा खालसा आवेगा, होला खेडेगा महला कढेगा, ओ गुरु के खालसे दे विच त्यार बर त्यार बाणी बाणे दे धारनी खालसे दे विच मैं भी होवांगा, जे कोई भावना वाला होया उहनूं दर्शन भी हो जाया करे। वेखो गुरु गोबिंद सिंह महाराज सच्चे पातशाह जानी जान ने, घट घट के अंतर की जानत वाले ने। धन गुरु गोबिंद सिंह महाराज दे बोल सन, होले महले ते जदों खालसा आ के महला कढेगा उन्हां विचों दर्शन होया करनगे। अज भी प्यारिओ जदों महला कढिया जांदा ना होले महले वाले दिन, ते उत्थे सब तों अगे प्रथम स्थान ते एक घोड़ा त्यार बर त्यार करके, काठी सजा के पूरी शिंगार करके ओनू तोरिया जांदा घोड़े नूं। ओह गुरु गोबिंद सिंह महाराज दा घोड़ा, गुरु गोबिंद सिंह महाराज दी सवारी बकायदा रखी जांदी है, ते कहिंदे ने घोड़े नूं पसीना आउंदा है, भावना वालिआं नूं कलगियां वाले दे दर्शन वी आउंदे। जे अंदर भावना होवे, जे आपां संकीर्णता लियावांगे इह किवें हो सकदा है? आपां जे अंदर कट्टड़ता लियावांगे, मैं इक बेनती करां, गुरु गोबिंद सिंह महाराज दे दरबार च ना एक सत साल दे बच्चे नूं कलगियां वाले कोल आए, कहिंदे महाराज इह बच्चे नूं अपने चरणां विच स्थान दवो, इहनूं बच्चे नूं अपने चरणां विच सेवा बख्शो। महाराज कहिण लगे की काम कर लैंदा? कहिंदे महाराज थोड़ा बहुता खाण पकाण काम सिख जावेगा, तुसीं कृपा करो इहनूं अपने लंगर च सेवा बख्श दो। सतगुरु पातशाह ने इहनूं लंगर च सेवा बख्शी। जदों ओह जाण लगा ते महाराज कहिंदे चलो, जिहदी उडीक सी ओह भी आ गया, जिहदी उडीक सी ओह आ गया। सिख पुछण लगे महाराज उडीकां? कहिंदे मेरे साहिबजादियां दी शहीदी दा विचोला आ गया, विचोला आ गया साहिबजादियां दा। धन गुरु गोबिंद सिंह महाराज उहनां नूं पहलां ही पता कि अगे वापरना की, पर परमात्मा दी रजा दे विच परमात्मा दे भाणे दे विच कहिंदे ने गुरु गोबिंद सिंह महाराज ने वचन किते, गुरबख्श उदासी ने चरणा ते नमस्कार कीती, ते कवि अल्लाह यार खां जोगी ने उस सीन नूं कलम बंद किया। अज मैं रस्ते विच भी सोच रहा सां कि एक गैर मजहब का अल्लाह यार खां जोगी जिन्हें कलम चलाई
ਤੇ ਪਿਆਰਿਓ ਜਿੱਥੇ ਜਿੱਥੇ ਵੀ ਸਾਹਿਬਜ਼ਾਦਿਆਂ ਦੇ ਇਤਿਹਾਸ ਦੀ ਗੱਲ ਹੋਵੇਗੀ ਅੱਲਾ ਯਾਰ ਖਾਂ ਜੋਗੀ ਦਾ ਨਾਮ ਜ਼ਬਾਨ ਤੇ ਜ਼ਰੂਰ ਆਵੇਗਾ ਕਿਉਂਕਿ ਉਹਨੇ ਕੱਟੜਤਾ ਚ ਨਹੀਂ ਉਹਨੇ ਇੰਨੀ ਕੇ ਭਾਵਨਾ ਦੇ ਵਿੱਚ ਭਿੱਜ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ ਲਿਖਿਆ ਕਿ ਭਾਵੇਂ ਪੱਥਰ ਦਿਲ ਇਨਸਾਨ ਵੀ ਉਹਦੀ ਰਚਨਾ ਨੂੰ ਪੜ੍ਹ ਲਵੇ ਇੱਕ ਵਾਰ ਉਹ ਵੀ ਭੁੱਬਾਂ ਮਾਰ ਕੇ ਰੋ ਪਵੇਗਾ। ਉਹਨੇ ਇੰਨੀ ਕੇ ਬੈਰਾਗ ਚ ਲਿਖਿਆ ਤੇ ਮੈਂ ਅੱਜ ਸੋਚ ਰਿਹਾ ਸਾਂ ਕਿ ਸ਼ਾਇਦ ਸਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਹੋਣਾ ਨਹੀਂ ਡਿਊਟੀ ਲਾ ਕੇ ਆਪ ਹੀ ਉਹ ਤੋਂ ਇਤਿਹਾਸ ਲਿਖਵਾਇਆ ਕਿਉਂਕਿ ਹਰ ਜਗ੍ਹਾ ਉਹਦਾ ਨਾਮ ਆ ਰਿਹਾ। ਦੂਨਾ ਸਿੰਘ ਹੰਡੋਰੀਆ, ਕਵੀ ਸੰਤੋਖ ਸਿੰਘ, ਗਿਆਨੀ ਗਿਆਨ ਸਿੰਘ, ਭਾਈ ਰਤਨ ਸਿੰਘ ਭੰਗੂ, ਜੇਕਰ ਕੋਈ ਬਹੁਤ ਜ਼ਿਆਦਾ ਖੋਜ ਕਰੇ ਤੇ ਇਹਨਾਂ ਚਾਰ ਵਿਦਵਾਨਾਂ ਦੇ ਨਾਮ ਸਾਹਮਣੇ ਆਉਂਦੇ ਆ ਪਰ ਇੱਕ ਕਵੀ ਅੱਲਾ ਯਾਰ ਖਾਂ ਜੋਗੀ ਜਿਹਦਾ ਨਾਮ ਬੱਚੇ ਬੱਚੇ ਦੀ ਜ਼ਬਾਨ ਤੇ ਆਉਂਦਾ ਕਿਉਂਕਿ ਉਹਨੇ ਆਪਣੇ ਫਿਰਕਾ ਆਪਣੇ ਮਜ਼ਹਬ ਦੀਆਂ ਕੰਧਾਂ ਤੋਂ ਉੱਤੇ ਉੱਠ ਕੇ ਕਲਗੀਆਂ ਵਾਲੇ ਪਾਤਸ਼ਾਹ ਦੀ ਸਿਫਤ ਲਿਖ ਦਿੱਤੀ। ਇਨਸਾਫ ਕਰੇ ਜ਼ੀਮੇ ਜ਼ਮਾਨਾ ਤੋਂ ਯਕੀ ਹੈ ਕਹਿਦੇ ਗੁਰੂ ਗੋਬਿੰਦ ਸਿੰਘ ਕਾ ਸਾਨੀ ਹੀ ਨਹੀਂ। ਉਹ ਅੱਲਾ ਯਾਰ ਖਾਂ ਜੋਗੀ ਨੂੰ ਉਹਦੇ ਮਜ਼ਹਬ ਦੇ ਕਹਿਣ ਲੱਗੇ ਤੇਰੀ ਮੱਤ ਵੱਜ ਗਈ ਹੈ, ਤੂੰ ਕਾਫਰ ਹੋ ਗਿਆ, ਤੂੰ ਇੱਕ ਗੈਰ ਮਜ਼ਹਬ ਦੇ ਪੀਰ ਦੀਆਂ ਸਿਫਤਾਂ ਲਿਖ ਰਿਹਾ, ਆਪਣੇ ਮਜ਼ਹਬ ਦੇ ਪੀਰ ਦੀ ਸਿਫਤ ਤੋਂ ਸਲਾਹ ਕਰ। ਤੇ ਅੱਲਾ ਯਾਰ ਖਾਂ ਜੋਗੀ ਉਹਦੀਆਂ ਅੱਖਾਂ ਦੇ ਵਿੱਚ ਬੈਰਾਗ, ਉਹਦੀਆਂ ਬੁੱਲੀਆਂ ਕੰਬਣ, ਕਹਿੰਦਾ ਉਹ ਕੈਰ ਨਾ ਕਮਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਫਿਰਕੇ ਦੇ ਮਜ਼ਹਬ ਦੇ ਵਿਤਕਰੇ ਨਾ ਪਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਤੇ ਉਹ ਸ਼ਖਸੀਅਤ ਦਾ ਮਾਲਕ ਹੈ ਜਿਹੜਾ ਲਿਖਦਾ ਹੈ ਕਹੂੰ ਹੋਏ ਕਹਿ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਹੂੰ ਹੋਏ ਕਹਿ ਤੁਰਕਾ ਪੁਕਾਰੇ ਬਾਂਗ ਦੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਸਿਫਤ ਤੋਂ ਸਲਾਹ ਲਿਖਾ ਤੇ ਕਹਿੰਦੇ ਨੇ ਉਹਨੇ ਫਿਰ ਉਸ ਸੀਨ ਨੂੰ ਕਲਮ ਬੰਦ ਕੀਤਾ। ਕਵੀ ਜੀ ਲਿਖਦੇ ਨੇ ਤਾਰੋਂ ਕੀ ਛਾਉਂ ਕਿਲੇ ਸੇ ਸਤਿਗੁਰੂ ਰਵਾ ਹੋਏ, ਕਸਕੇ ਕਮਰ ਸਵਾਰ ਥੇ ਸਾਰੇ ਜ਼ਵਾਹ ਹੋਏ, ਆਗੇ ਲੀਏ ਨਿਸ਼ਾਨ ਸ਼ੇਰ ਜ਼ਿਆ ਹੋਏ। ਕਹਿੰਦਾ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਹਨੇਰੀ ਰਾਤ ਹੈ, ਤਾਰਿਆਂ ਦੀ ਛਾਵੇਂ ਕਲਗੀਆਂ ਵਾਲੇ ਬਾਜਾਂ ਵਾਲੇ ਸਾਈ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਦੇ ਆ। ਤਾਰੋਂ ਕੀ ਛਾਉਂ ਕਿਲੇ ਸੇ ਸਤਿਗੁਰੂ ਰਵਾ ਹੋਏ, ਕਸਕੇ ਕਮਰ ਸਵਾਰ ਥੇ ਸਾਰੇ ਜਵਾਹ ਹੋਏ। ਨਾਲ ਦੇ ਸਿੰਘ ਸੂਰਮੇ ਵੀ ਕਹਿੰਦਾ ਕਮਰ ਕੱਸੇ ਲਾ ਕੇ ਸਤਿਗੁਰੂ ਪਾਤਸ਼ਾਹ ਦੇ ਨਾਲ ਹੀ ਹੋ ਤੁਰੇ, ਸਤਿਗੁਰੂ ਪਾਤਸ਼ਾਹ ਦੇ ਨਾਲ ਨਾਲ ਤੁਰੇ ਜਾਂਦੇ। ਕਹਿੰਦਾ ਚਾਰੋ ਕਿਸਰ ਹਜ਼ੂਰ ਕੇ ਹਮਰਾ ਸਵਾਰ ਥੇ, ਜ਼ੋਰਾਵਰ ਔਰ ਫਤਿਹ ਅਜੀਤ ਔਰ ਜੁਝਾਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਲਖਤੇ ਜਿਗਰ ਉਹ ਵੀ ਘੋੜਿਆਂ ਤੇ ਸਵਾਰ ਨਾਲ ਨਾਲ ਤੁਰੇ ਜਾਂਦੇ ਨੇ। ਸਿੰਘੋਂ ਕੀ ਮਾਏ ਥੀ ਸਤਿਗੁਰ ਕੀ ਮਾਂ ਕੇ ਸਾਥ। ਕਹਿੰਦੇ ਜਿੰਨੀਆਂ ਵੀ ਬੀਬੀਆਂ ਨੇ ਉਹ ਸਾਰੀਆਂ ਕੋਈ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਨਾਲ, ਕੁਝ ਮਾਤਾ ਗੁਜਰ ਕੌਰ ਹੋਣਾ ਦੇ ਨਾਲ ਇਸ ਤਰ੍ਹਾਂ ਜਥੇ ਬਣਾਏ ਗਏ। ਤੇ ਪਿਆਰਿਓ ਇੱਕ ਬਹੁਤ ਵੱਡੀ ਬਾਤ ਉਹਨੇ ਲਿਖ ਦਿੱਤੀ, ਕਹਿੰਦੇ ਕਲਗੀਆਂ ਵਾਲੇ ਨੇ ਘਰ ਛੱਡਣਾ ਏ, ਆਨੰਦਾਂ ਦੀ ਪੁਰੀ ਨੂੰ ਛੱਡਣਾ ਏ। ਕਹਿੰਦਾ ਸੁੰਦਰ ਸੁੰਦਰ ਚਾਲ ਸਤਿਗੁਰ ਚੱਲਦੇ ਜਾਂਦੇ ਨੇ, ਦੁਖੀਆਂ ਦੁੱਖ ਨਿਵਾਰ ਦਲਿੱਦਰ ਦਲਦੇ ਜਾਂਦੇ ਨੇ, ਉਹ ਦੁਖੀਆਂ ਦੇ ਦੁੱਖਾਂ ਨੂੰ ਨਿਵਾਰਦਾ ਬਾਜਾਂ ਵਾਲਾ ਮਾਹੀ ਤੁਰਿਆ ਜਾਂਦਾ। ਸੁੰਦਰ ਸੁੰਦਰ ਚਾਲ ਸਤਿਗੁਰ ਚੱਲਦੇ ਜਾਂਦੇ ਨੇ, ਦੁਖੀਆਂ ਦੁੱਖ ਨਿਵਾਰ ਦਲਿੱਦਰ ਦਲਦੇ ਜਾਂਦੇ ਆ। ਕਹਿੰਦਾ ਦਿਲ ਦਰਦ ਸੁਗੜ ਸੁਜਾਨ, ਉਹ ਨਹੀਂ ਹੈ ਸਾਥੀ ਸੁੱਖਾਂ ਦਾ, ਉਹ ਛੱਡ ਆਨੰਦਾਂ ਦੀ ਪੁਰੀਆਂ ਨੂੰ, ਉਹਨੇ ਭਾਰ ਉਠਾਇਆ ਦੁੱਖਾਂ ਦਾ। ਕਹਿੰਦੇ ਆਨੰਦਾਂ ਦੀ ਪੁਰੀਆਂ ਨੂੰ ਛੱਡ ਕੇ ਉਹਨੇ ਧਰਤੀ ਦਾ ਭਾਰ ਆਪਣੇ ਸਿਰ ਤੇ ਉਠਾ ਲਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਜਦੋਂ ਪਿਆਰਿਓ ਜਥੇ ਬਣਾਏ ਗਏ, ਬਾਬਾ ਅਜੀਤ ਸਿੰਘ ਹੋਣਾ ਦਾ ਜਥਾ ਭਾਈ ਉਦੇ ਸਿੰਘ ਦੇ ਨਾਲ ਸਭ ਤੋਂ ਪਿੱਛੇ ਰੱਖਿਆ ਗਿਆ ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੂੰ ਪਤਾ ਹੈ ਕਿ ਜੇ ਹਮਲਾ ਕੀਤਾ ਗਿਆ ਤੇ ਹਮਲਾ ਪਿੱਛੋਂ ਹੋਣਾ ਹੈ, ਤੀਰਾਂ ਦੀਆਂ ਬੁਸ਼ਾਰਾਂ ਪਿੱਛੋਂ ਹੋਣਗੀਆਂ। ਵੇਖੋ ਆਪਾਂ ਜਦੋਂ ਬਾਹਰ ਕਿਤੇ ਜਾਈਏ ਆਪਣੇ ਬੱਚੇ ਕਿਵੇਂ ਕਹਿੰਦੇ ਆ, ਸਾਡੇ ਬੱਚੇ ਬਿਲਕੁਲ ਨਾਲ ਰਹਿਣ, ਸਾਡੀ ਬਾਂਹ ਪਕੜ ਕੇ ਰਹਿਣ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਆਪਣੇ ਬਿੰਦੀ ਪੁੱਤਰਾਂ ਨੂੰ ਨਾਲ ਨਹੀਂ ਰੱਖਿਆ, ਉਹਨਾਂ ਨੇ ਆਪਣੇ ਪੰਜਵਾਂ ਸਾਹਿਬਜ਼ਾਦਾ ਆ ਖਾਲਸੇ ਨੂੰ ਆਪਣੇ ਨਾਲ ਰੱਖਿਆ ਕਿ ਕਿਤੇ ਮੇਰੇ ਖਾਲਸੇ ਨੂੰ ਨਾ ਕੁਝ ਹੋ ਜਾਵੇ, ਉਹਨਾਂ ਖਾਲਸਾ ਮੇਰੀ ਜਾਨ ਕੀ ਜਾਨ, ਕਿਤੇ ਮੇਰੇ ਖਾਲਸੇ ਨੂੰ ਕੁਝ ਹੋ ਨਾ ਜਾਵੇ। ਆਪਾਂ ਆਪਣੇ ਬੱਚਿਆਂ ਨੂੰ ਮਾਤਾ ਪਿਤਾ ਕਹਿੰਦੇ ਨੇ ਵੀ ਤੂੰ ਮੇਰੀ ਜਾਨ ਹੈ, ਮੈਨੂੰ ਬੜਾ ਪਿਆਰਾ ਲੱਗਦਾ, ਤੂੰ ਮੇਰੀ ਜਾਨ ਹੈ,
महाराज कहते तू मेरी जान नहीं तू मेरी जान की जान तू मेरे पुत्रां तो भी मैनू वध प्यारा धन गुरु गोबिंद सिंह महाराज दरमियान है सतगुरु पातशाह दा पंजवां साहिबजादा खालसा नाल है धन गुरु गोबिंद सिंह महाराज आनंदा दी पूरियां नू छड कीरतपुर नू जदों लंघदे आ अपने वड्डे सतगुरां नू नमस्कार कीती सतगुरां दे अस्थान नू नमस्कार कीती वेखो मैं एक थोड़ी जी बेनती करा नाल नाल आपां अंदर दी यात्रा भी करिए इबादत दी यात्रा महाराज ने आनंदा दी पूरी छड्डी महाराज कहिंदे हमला बाहरों हो रहा है ते हमला अंदरों भी हो रहा है जदों तेरे उत्ते काम क्रोध लोभ मोह अहंकार हमला करे तू आनंदा दी पूरी नू छड के इबादत करन लग जावीं क्योंकि प्यारे बारों हमला होया पातशाह आनंदा दी पूरियां नू छड के सरसा दे कंडे ते बैठ के ते परमात्मा दी सिफत सलाह करदे आ सतगुरु कहिंदे जदों तेरे उत्ते ए आलस ए दलिद्र ए पंजे विकार हमला करन तू भी अपनियां घर दियां आनंदां दी पूरियां नू छड के किते जपजी साहब जाप साहब त्वै प्रसाद चौपई आनंद साहब दा पाठ कर लवें किते तू भी अपने वैरियां नाल लड़न दी समर्था रखी ताकत रखी महाराज दे जीवन दा कल्ला कल्ला पहलू गुरसिख नू अंदर दी यात्रा सिखाउंदा है सतगुरु पातशाह कीरतपुर साहब की धरती तो अगाह नूं होए निरमोहगढ़ साहब की धरती आई अज भी उत्थे गुरद्वारा साहब शोभत है निरमोहगढ़ साहब की धरती तो बाद शाही टिब्बी अंत प्यारे ओ सरसा नदी का किनारा आ गया इस किनारे तक सतगुरु गुरु गोबिंद सिंह महाराज सच्चे पातशाह का परिवार वह इकट्ठा है पर अज इस किनारे नू पार करना है ते परिवार दा विछोड़ा पै जाना परिवार दा विछोड़ा पै जाना है सतगुरु पातशाह सरसा नदी दे कंडे कोल पहुंचे ने पिछों वैरियां ने हमला कर दिता जालमां ने हमला कर दिता ते धन गुरु गोबिंद सिंह महाराज कहण लगे अमृत वेला हो गया है दया सिंह साज है ने महाराज साज इस वेले कहिंदे परमात्मा दी सिफत तो सलाह करिए मैं एक बेनती करा के गुरु के इतिहास तो प्यारे सिखिया लिया करो अमृत वेले नू सांभिए अमृत वेले उठ के बंदगी करिए जदों गुरु का सिख ए गल कवे ना कि मैं ते जी जदों भी उठा बाणी पढ़ लवां मेरा अमृत वेला बन जांदा मैं सोचदा गुरु गोबिंद सिंह दे सीने ते की चोट वजदी होवे महाराज ने अपना 250 सिंह शहीद करवा लिया अपना सारा उन्होंने जो लिखे हुए ग्रंथ वह सरसा नदी दे विच रुड़ गए पर अमृत वेला नहीं छड्या अज अमृत वेले ना उठाया जाए तो गुरु का सिंह कहिंदा मैं जदों उठा मेरा अमृत वेला बन जांदा नहीं प्यारियो जदों उठिए अमृत वेला बन जांदा है पर जदों साढ़े अंदर अमृत होवेगा जे अंदर अमृत नहीं फिर अमृत वेला नहीं फिर कहर है फिर जहर धन गुरु गोबिंद सिंह महाराज ने उत्थे सरसा नदी दे कंडे ते बैठ के परमात्मा दी सिफत तो सलाह कीती 250 सिंह शहीद हो गया केवल इस करके के मेरे गुरु के सिंह सूरमे किते दलिद्र दी आलस दी वैरियां थले दब के अमृत वेले नू छड अमृत वेले नू ना छड जान प्यारे अमृत वेला सच नाओ वडियाई विचार मैं बेनती करा अंतर खूटा अमृत भरिया गुर शब्द काड पीए पनिहारी जे रोजाना अमृत वेले जाग के जपजी साहिब जाप साहिब त्वै प्रसाद कव्यो बाच बेनती आनंद साहिब दी बाणी पढ़ांगे तां अमृत वेला सारा वेला बन जावे अठे पैर अमृत वेला तां बनणगे जे अमृत वेले उठ के बंदगी करांगे मैं खिण मात्र बेनती करा के सतगुरु पातशाह ने अज भी विचार चल रही सी के जप जी साहब जाप साहब त्वै प्रसाद चौपई ते आनंद साहब ही क्यों ए पंज बाणियां क्यों गुरसिख दी झोली च पाईयां अमृत वेला क्यों पाया महाराज कहिंदे जदों तू अमृत वेले उठे तू जप जी साहब दी बाणी पढ़ परमात्मा दा इन्ना के जप कर ओदा जप करदा रहो के तेरा कीता होया जाप जप तेरे अंदर अजप्पा जाप बन जावे परमात्मा दे नाम दा कीता होया जप तेरे रोम रोम दा जाप बन जावे ते कहंदे जे चोना ए कीता होया जाप कीती हुई सेवा थाए पै जावे फिर तब प्रसाद दी भावना रखी कि केवल तेरी कृपा तेरे अंदर अहंकार ना आवे तेरी कृपा
ਕਹਿੰਦੇ ਜੇ ਅਹੰਕਾਰ ਤੋਂ ਬਚਣਾ ਚਾਹੁੰਦਾ ਹੈ, ਉਹਦੇ ਪ੍ਰਸਾਦ ਦਾ, ਉਹਦੀ ਕਿਰਪਾ ਦਾ ਪਾਤਰ ਬਣਨਾ ਚਾਹੁੰਦਾ ਹੈ, ਫਿਰ ਇੱਕ ਕੰਮ ਕਰਿਆ ਕਰ, ਕਬਿਓ ਬਾਚ ਬੇਨਤੀ ਚੋ ਪਈ, ਉਹਦੇ ਅੱਗੇ ਬੇਨਤੀ ਕਰਿਆ ਕਰ, ਤਰਲਾ ਹੀ ਪਾਇਆ ਕਰ, ਪਾਤਸ਼ਾਹ ਅਸੀਂ ਖੱਤੇ ਬਹੁਤ ਕਮਾਵ ਦੇ, ਅੰਤ ਨਾ ਪਾਰਾ ਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ, ਪਾਪੀ ਵੱਡ ਗੁਣੇਗਾ। ਕਿਤੇ ਉਹਦੇ ਅੱਗੇ ਤਰਲਾ ਹੀ ਪਾ, ਜੇ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ ਤੇ ਉਹਦੇ ਅੱਗੇ ਤਰਲਾ ਹੀ ਪਾਈਏ, ਅੱਗੋਂ ਦਲੀਲਾਂ ਨਾ ਦੇਈਏ। ਮੈਂ ਬੇਨਤੀ ਕਰਾਂ ਮਹਾਰਾਜ, ਕਹਿੰਦੇ ਜੇ ਚਾਰ ਕੰਮ ਕਰੇਗਾ ਫਿਰ ਜਾ ਕੇ ਗੁਰੂ ਕਿਆ ਸਿੱਖਾ ਤੇਰੇ ਅੰਦਰ ਸਦਾ ਲਈ ਆਨੰਦ ਬਣ ਜਾਵੇਗਾ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਫਿਰ ਤੇਰੇ ਅੰਦਰ ਸਦਾ ਲਈ ਆਨੰਦ, ਸਦਾ ਲਈ ਖੇੜਾ ਬਣ ਜਾਵੇਗਾ। ਸੋ ਕਵੀ ਸਾਹਿਬ ਲਿਖਦੇ ਆ, ਥਾ ਸਰਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋ ਕੇ ਵੀ ਜ਼ੀਰੋ ਬੰਮ ਕਾ ਚੜਾਉ ਉਤਾਰ ਕਾ, ਜਪ ਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਬੜਾਣਾ ਜ਼ਰੂਰ ਥਾ। ਕੇਵਲ ਕਲਗੀਆਂ ਵਾਲੇ ਨੇ ਗਿਆਨ ਲੈਣ ਲਈ ਗੁਰੂ ਗ੍ਰੰਥ ਨੂੰ ਨਹੀਂ ਪੜ੍ਹਿਆ, ਉਹਨੇ ਅੰਦਰਲਾ ਸਫ਼ਰ ਇਬਾਦਤ ਕਰਨ ਲਈ ਗੁਰੂ ਗ੍ਰੰਥ ਨੂੰ ਪੜ੍ਹਿਆ। ਤੇ ਆਪਾਂ ਵੀ ਕਿਤੇ ਯਤਨ ਕਰੀਏ, ਕਿਉਂਕਿ ਸਮਾਂ ਸਮਾਪਤ ਹੈ। ਵੈਸੇ ਹੁਕਮ ਹੋਇਆ ਸੀ ਕਿ ਸਾਰਾ ਹੀ ਅੱਜ ਦਾ ਜੋ ਛੋਟੇ ਸਾਹਿਬਜ਼ਾਦਿਆਂ ਦਾ ਸਫ਼ਰ ਆਪਾਂ ਸੰਗਤ ਦੇ ਵਿੱਚ ਵਿਚਾਰਾਂਗੇ, ਪਰ ਜੋ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਜੀ ਦੀ ਭਾਣੇ ਦੀ ਰਜ਼ਾ, ਸੋ ਮੈਂ ਬੇਨਤੀ ਕਰਾਂ ਪਿਆਰਿਓ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਜਾਈਏ ਕਿ ਅਸੀਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਬਣਨ ਦੇ ਲਾਇਕ ਨਹੀਂ। ਮੈਂ ਸੱਚੀ ਗੱਲ ਦੱਸ ਰਿਹਾ ਪਿਆਰਿਓ, ਆਪਣੇ ਅਨੁਭਵ ਸਾਂਝੇ ਕਰ ਰਿਹਾ। ਇੱਕ ਬਾਬਾ ਫਤਿਹ ਸਿੰਘ ਹੋਣਾ ਨੂੰ ਜਦੋਂ ਕਿਹਾ ਨਾ ਸੂਬੇ ਸਰਹੰਦ ਨੇ, ਭਾਈ ਤਜਿੰਦਰ ਸਿੰਘ ਜੀ ਖੰਨੇ ਵਾਲੇ ਪਹੁੰਚੇ ਹੋਏ ਨੇ, ਉਹਨਾਂ ਨੇ ਕੀਰਤਨ ਦੁਆਰਾ ਨਿਹਾਲ ਕਰਨਾ। ਭਾਈ ਸਾਹਿਬ ਜੀ, ਜਦੋਂ ਬਾਬਾ ਫਤਿਹ ਸਿੰਘ ਨੂੰ ਕਿਹਾ ਕਿ ਤੁਹਾਨੂੰ ਜੇ ਛੱਡਿਆ ਜਾਵੇ ਕੀ ਕਰੋਗੇ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਜਿਹੜੇ ਸਿੰਘ ਵਿਖੜੇ ਨੇ ਨਾ, ਵਿਛੜ ਗਏ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਤੇਰੇ ਜ਼ਾਲਮ ਰਾਜ ਦੀਆਂ ਜੜਾਂ ਪੁੱਟਾਂਗੇ। ਮੈਂ ਬੇਨਤੀ ਕਰਾਂ ਪਿਆਰਿਓ, ਅੱਜ ਆਪਾਂ ਵੀ ਕਿਤੇ ਨਾ ਕਿਤੇ ਵਿਖੜੇ ਪਏ ਹਾਂ, ਸਾਡੇ ਅੰਦਰ ਸੰਪਰਦਾਵਾਂ, ਜਥੇਬੰਦੀਆਂ, ਧੜੇ ਬੰਦੀਆਂ ਵਿਖੜ ਗਏ ਹਾਂ ਆਪਾਂ ਇੱਕ ਦੂਜੇ ਤੋਂ। ਅਸੀਂ ਇੱਕ ਦੂਸਰੇ ਦਾ ਪਹਿਰਾਵਾ ਵੇਖ ਕੇ ਬੁਲਾ ਰਹੇ ਹਾਂ। ਬਾਬਾ ਫਤਿਹ ਸਿੰਘ ਦੇ ਬਚਨਾਂ ਤੇ ਪਹਿਰਾ ਦਿਓ, ਕੇਵਲ ਤੇ ਕੇਵਲ ਇੱਕ ਭਾਵਨਾ ਸਾਡੇ ਅੰਦਰ ਹੋਵੇ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਆਪਣੇ ਵਿਖੜੇ ਹੋਏ ਸਿੰਘਾਂ ਨੂੰ ਇਕੱਠਿਆਂ ਕਰਕੇ, ਜਿਹੜੇ ਸਾਡੇ ਅੰਦਰ ਈਰਖਾ, ਦਵੈਤ ਦੇ, ਅਹੰਕਾਰ ਦੇ ਜ਼ਾਲਮ ਰਾਜ ਪਲਪ ਰਹੇ ਨੇ, ਇਹਨਾਂ ਦੀਆਂ ਜੜਾਂ ਪੁੱਟੀਏ, ਸਫ਼ਰ ਇਬਾਦਤ ਕਰੀਏ, ਤਾਂ ਜਾ ਕੇ ਸਫ਼ਰ ਸ਼ਹਾਦਤ ਦੀ ਗੱਲ ਕਲਗੀਧਰ ਪਾਤਸ਼ਾਹ ਸਾਡੀ ਝੋਲੀ ਚ ਪਾਉਣਗੇ। ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ ਕਿ ਘਰ ਦੇ ਬਜ਼ੁਰਗ ਇੱਕ ਗੱਲ ਕਿਹਾ ਕਰਦੇ ਨੇ ਕਿ ਸਾਡਾ ਦਿਲ ਕਰਦਾ ਸਾਡੇ ਬੱਚੇ ਸਾਡੇ ਨਾਲ ਗੱਲਾਂ ਕਰਨ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰੇ ਸਾਹਿਬਜ਼ਾਦੇ ਵਾਰ ਤੇ, ਚਾਰੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਸਾਡੇ ਵਿਆਹਾਂ ਦੇ ਵਿੱਚ। ਪਿਆਰਿਓ, ਮਾਇਆ ਵਾਰਦੇ ਆ ਜੋੜੀ ਦੇ ਉੱਤੋਂ, ਉਹਦਾ ਜਿਹੜਾ ਮਕਸਦ ਹੁੰਦਾ ਇਹ ਹੁੰਦਾ ਕਿ ਅਸੀਂ ਇਸ ਨਵੀਂ ਵਿਆਹੀ ਜੋੜੀ ਦੇ ਉੱਤੋਂ ਮਾਇਆ ਦੀ ਪਰਵਾਹ ਨਹੀਂ ਕਰਦੇ। ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਵਾਰ ਦਿੱਤੇ, ਇਨ ਪੁੱਤਰਨ ਕੇ ਸੀਸ ਪਰਿਵਾਰ ਦੀ ਸੁਤਚਾਰ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਮਹਾਰਾਜ ਕਹਿੰਦੇ ਮੈਨੂੰ ਮੇਰੇ ਖਾਲਸੇ ਦੇ ਉੱਤੋਂ ਮੇਰੇ ਸਾਹਿਬਜ਼ਾਦਿਆਂ ਦੀ ਪਰਵਾਹ ਨਹੀਂ। ਤੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰਾ ਇੱਕ ਦਿਲ ਕਰਦਾ ਕਿ ਕਿਤੇ ਸਾਹਿਬਜ਼ਾਦਾ ਪੰਜਵਾਂ ਖਾਲਸਾ, ਸ਼੍ਰੀ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ ਪ੍ਰੀਏ, ਪੰਚਮ ਖਾਲਸੇ ਸਤਿਗੁਰ ਪੂਰਾ, ਜਿਨੇ ਪੰਥ ਸੁਪੰਥ ਪ੍ਰਗਟੇ ਸਰਬਲੋ ਗ੍ਰੰਥ ਚ। ਮਹਾਰਾਜ ਕਹਿੰਦੇ ਮੇਰਾ ਦਿਲ ਕਰਦਾ ਮੇਰਾ ਪੰਜਵਾਂ ਸਾਹਿਬਜ਼ਾਦਾ, ਕਹਿੰਦੇ ਸੰਸਾਰ ਤੇ ਪੰਥ ਬੜੇ ਸਨ, ਮੇਰਾ ਖਾਲਸਾ ਪੰਥ ਨਹੀਂ ਇਹ ਸੁਪੰਥ ਹੈ, ਕਿਉਂਕਿ ਪੁੱਤਰ ਸਾਰਿਆਂ ਘਰ ਜਨਮ ਲੈਂਦੇ ਨੇ ਪਰ ਕਪੁੱਤਰ ਤੇ ਸਪੁੱਤਰ ਬਣਦੇ ਨੇ। ਕਹਿੰਦੇ ਮੇਰਾ ਪੰਥ ਨਹੀਂ ਮੇਰਾ ਸੁਪੰਥ ਹੈ, ਮੇਰਾ ਦਿਲ ਕਰਦਾ ਇਹ ਪੰਜਵਾਂ ਸਾਹਿਬਜ਼ਾਦਾ ਮੇਰੇ ਨਾਲ ਗੱਲਾਂ ਕਰੇ ਕਿਵੇਂ। ਕਹਿੰਦੇ ਜੋ ਮੁਝ ਬਚਨ ਕਰਨ ਕੀ ਚਾਹੇ, ਗ੍ਰੰਥ ਜੀ ਹਿੱਤ ਪੜੇ ਚਿਤ ਲਾਏ ਗੁਰੂ ਕਿਆ ਸਿੱਖਾ, ਆ ਕੇ ਸਹਿਜ ਪਾਠ ਕਰ, ਆ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ, ਮੇਰੇ ਨਾਲ ਗੱਲਾਂ ਕਰ, ਕਿਉਂਕਿ ਤੂੰ ਮੇਰਾ
ਪੰਜਵਾਂ ਸਾਹਿਬਜ਼ਾਦਾ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਸਾਡਾ ਇਹ ਸਫ਼ਰ ਸ਼ਹਾਦਤ ਸਫ਼ਰ ਇਬਾਦਤ ਬਣ ਜਾਵੇ। ਗੁਰੂ ਕਲਗੀਧਰ ਪਾਤਸ਼ਾਹ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨ, ਫਤਿਹ ਟੀਵੀ ਦਾ ਭਾਈ ਰਜਵੰਤ ਸਿੰਘ ਹੋਣਾ ਦਾ ਅਤੇ ਆਦਮਪੁਰ ਦੇ ਗੁਰਦੁਆਰਾ ਗੁਰੂ ਸਿੰਘ ਸਭਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿਨ੍ਹਾਂ ਆਪ ਸਭ ਸੰਗਤਾਂ ਦੇ ਚਰਨ ਝਾੜਨ ਦੀਆਂ ਇਹ ਸੁਭਾਗੀਆਂ ਘੜੀਆਂ ਬਖਸ਼ੀਆਂ। ਆਓ ਭਾਈ ਤਜਿੰਦਰ ਸਿੰਘ ਜੀ ਖੰਨੇ ਵਾਲੇ, ਜਿਨ੍ਹਾਂ ਨੇ ਕੀਰਤਨ ਦੁਆਰਾ ਨਿਹਾਲ ਕਰਨਾ ਹੈ। ਇੱਕ ਵਾਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਹੋਣਾ ਦੀ ਯਾਦ ਦੇ ਵਿੱਚ ਭਿੱਜ ਕੇ ਆਓ, ਕੁਝ ਕੇ ਪਲ ਪੜ੍ਹ ਕੇ ਤੇ ਆਪਾਂ ਖਿਮਾ ਦੇ ਜਾਚਕ ਹੋਈਏ। ਪੜ੍ਹਨਾ ਕੀ ਹੈ? ਵਾਹਿਗੁਰੂ ਗੁਰਮੰਤਰ ਹੈ, ਜਪ ਹੋ ਮੈਂ ਕੋਈ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।